प्लीज सब्सक्राइब आवर चैनल एंड प्रेस द बेल आइकन ताकि कोई भी नवी अपडेट तुझे बिल्कुल भी मिस ना करूं। आज तो 2 महीने पहला जो पंजाब तो किसानों ने दिल्ली वाल कूच किया सी ता शायद वो नहीं जानते होंगे कि कितनी बड़ी तादाद दे विच लोग उन्हां दा साथ देंगे, कितनी बड़ी तादाद दे विच किसान दिल्ली धरने दे विच जुटणगे तां जो सरकारां दीआं चूलां हलाईआं जा सकण। पर जिवें जिवें समां बीतिया वड्डी गिणती दे विच किसान जिहड़े ने उह दिल्ली पहुँचने शुरू होए ते हुण 26 जनवरी की तैयारी नूं लैके किसान दिल्ली पहुँच रहे ने। 26 जनवरी नूं जो किसानां दी परेड है उस नूं लैके दिल्ली पहुँच रहे हैं। इस वक्त तस्वीरां तुहानूं दिखा दिंदे आं, असी अंबाला हवेली दे कोले खड़े हाँ और इत्थों वड्डी तादाद दे विच किसान जिहड़े ने वो दिल्ली वल कूच कर रहे ने। अज 2 दिन हाले पए आ 26 जनवरी नूं और उस तो पहला जिहड़ियां ने वो तैयारियां किसानां दीआं नज़र आ रही ने। ये तस्वीरां तुसीं वेख सकते हो जिस दे कोल जिहड़ा व्हीकल है उसके उत्ते वो पहुँच रहा। हालांकि ये ट्रैक्टर परेड आ और वड्डी तादाद दे विच ट्रैक्टर जिहड़े ने पंजाब तो हरियाणा तो और होरना सूबों तो दिल्ली वाल कूच कर रहे हैं। पर इस तो अलावा जेकर किसी को ट्रैक्टर नहीं तो वह भी किसानों की हमायत दे विच आपो अपने व्हीकलों पर दिल्ली वाल जाके सरकार को यह विखाना चाहते हैं कि जेकर सरकार ये कहती है कि सिर्फ पंजाब के किसान या फिर इक्का दुक्का किसान इस खेती कानूनों के विरोध के विच ने तां उन्हां नूं ये जताया जा सके, उन्हां नूं ये विखाया जा सके कि यह किसान इक्का दुक्का नहीं बल्कि वड्डी तादाद दे विच ने। अज तस्वीर तुसी हाईवे दियां वेख रहे हो और इतों लोग जिहड़े ने दिल्ली पहुँचणगे और दिल्ली दे विच भी जो हुण तक दीआं खबरां सामने आईआं ने कि वड्डी तादाद दे विच किसान जिहड़े ने उत्थे पहुँच चुके ने। क्योंकि इस तो पहला जेकर 2 महीने पहला की गल की जाए तो जो पहला दिल्ली वाल शुरुआत हुई सी ट्रैक्टरां दे जाण दी लोकां दे जाण दी नौजवानां दे विच जोश जिहड़ा वो वाले मार रहा और 26 जनवरी नूं लैके जोश है, उस परेड नूं लैके जोश है जिसका किसानों ने कहा सी कि वो परेड जिहड़ी आ सरकार दे खिलाफ करनगे जेकर खेती कानून रद्द ना होए। तो जो पहले आपां गल्लां कर रहे सी कि किसान जिहड़े ने वड्डी तादाद दे विच ये नौजवान तुसीं देख लो कि किस तरीके दे नाल तैयारियां कीतियां गईयां ने। ट्रैक्टरां दे पिछे छोटियां ट्रालियां जिहड़ियां ने वो पाईआं गईयां ने, वड्डियां ट्रालियां पाईआं गईयां ने। नौजवान साडे नाल वी ने, भाई कित्थों आए हो? ਅਸੀਂ ਪਟਿਆਲੇ ਤੋਂ ਹੀ ਪਟਿਆਲੇ ਤੋਂ। ਅੱਜ ਵੱਡੀ ਤਾਦਾਦ ਦੇ ਵਿੱਚ ਕਿੰਨੀ ਤਾਦਾਦ ਹੈ ਪਟਿਆਲੇ ਤੋਂ ਨੌਜਵਾਨਾਂ ਦੀ ਕਰੇ ਹੋ? ਬਹੁਤ ਨੌਜਵਾਨ ਆ ਰਹੇ ਨੇ, ਬਹੁਤ ਬੁੜੇ ਬਜ਼ੁਰਗ ਸਾਰੇ ਨਾਲ ਆ ਰਹੇ ਨੇ। ਸਾਡੇ ਪਿੰਡੋਂ ਪਿੰਡੋਂ 15 ਟਰਾਲੀਆਂ ਆਈਆਂ ਨੇ ਇੱਕ ਪਿੰਡ 'ਚੋਂ। ਜੋਸ਼ ਕਿੰਨਾ 26 ਦੀ ਤਰੀਕ ਨੂੰ ਲੈ ਕੇ 26 ਪਰੇਡ ਨੂੰ ਲੈ ਕੇ? ਜੀ ਬਹੁਤ ਜ਼ਿਆਦਾ। ਸਰਕਾਰ ਨੂੰ ਵਿਖਾ ਦਿਓਗੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਖੇਤੀ ਕਰਨਾ ਕਰਨਾ ਪੈਣਾ ਸਰਕਾਰ ਨੂੰ ਹਰਾ ਦੇਵਾਂਗੇ? ਬਿਲਕੁਲ। ਹੋਰ ਵੀ ਨੌਜਵਾਨ ਸਾਡੇ ਨਾਲ ਨੇ, ਬਾਈ ਕਿੱਥੋਂ ਆਏ ਹੋ? ਹਾਂਜੀ ਦਿੱਲੀ ਜਾਣਾ ਹੈ, ਹਮਨੇ ਕੁਛ ਨਹੀਂ ਦੇਖਣਾ, ਬਸ ਹਮੇ ਆਪਣਾ ਹੱਕ ਚਾਹੀਏ, ਜੋ ਮਰਜ਼ੀ ਹੋ ਜਾਵੇ ਹਮੇ ਆਪਣਾ ਹੱਕ ਚਾਹੀਏ ਭਾਈ। ਬਿਲਕੁਲ, ਨੌਜਵਾਨ ਇਹੀ ਗੱਲ ਕਹਿੰਦੇ ਆ ਕਿ ਸਾਨੂੰ ਸਾਡਾ ਹੱਕ ਚਾਹੀਦਾ। ਔਰ ਹਾਲਾਂਕਿ ਇਹਨਾਂ ਦੀ ਗੱਡੀ ਦੇ ਉੱਤੇ ਝੰਡਾ ਨਹੀਂ ਪਰ ਫਿਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਨਾਰੇ ਜਿਹੜੇ ਨੇ ਇਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਵੱਖ ਵੱਖ ਥਾਵਾਂ ਤੋਂ ਨੌਜਵਾਨ ਆਏ ਨੇ। ਪਹਿਲਾਂ ਗੱਲਬਾਤ ਕਰਕੇ ਹਟੇ ਆ ਨੌਜਵਾਨਾਂ ਨੇ ਕਿਹਾ ਕਿ ਅਸੀਂ ਪਟਿਆਲੇ ਤੋਂ ਆਏ ਹਾਂ ਔਰ ਵੱਡੀ ਗਿਣਤੀ ਦੇ ਵਿੱਚ ਹਾਂ। ਹਾਲਾਂਕਿ ਪਰੇਡ ਜਿਹੜੀ ਆ ਉਹ ਟਰੈਕਟਰਾਂ ਦੀ ਹੋਣੀ ਹੈ, ਪਰ ਜਿਸ ਤਰ੍ਹਾਂ ਪਹਿਲਾਂ ਦਿੱਲੀ ਵੱਲ ਟਰੈਕਟਰ ਟਰਾਲੀਆਂ ਗਏ ਸੀ ਤਾਂ ਹੁਣ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਸ ਥਾਂ 'ਤੇ ਹੀ ਜਾ ਰਹੀਆਂ ਨੇ। ਇੱਥੇ ਹੋਰ ਵੀ ਨੌਜਵਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿੱਥੋਂ ਆਏ ਹੋ ਬਾਈ? ਭਾਈ ਕਿੱਥੋਂ ਆਏ ਹੋ? ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੀ। ਕਿੱਥੇ ਜਾ ਰਹੇ ਹੋ? ਦਿੱਲੀ ਜਾ ਰਹੇ ਹਾਂ ਜੀ। ਕੀ ਕਰਨਾ ਉੱਥੇ? ਅਸੀਂ ਕਾਲੇ ਕਾਨੂੰਨ ਰੱਦ ਕਰਾਉਣੇ ਆ ਜੀ। ਤੁਸੀਂ ਕਿੱਥੋਂ ਆਏ ਹੋ ਜੀ? ਫਤਿਹਗੜ੍ਹ ਸਾਹਿਬ ਤੋਂ ਜੀ। ਹੋਰ ਕਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਦਿੱਲੀ ਵੱਲ ਕੂਚ ਕਰ ਰਹੇ ਆ ਪੰਜਾਬ ਦੇ ਲੋਕ? ਸਾਡੇ ਜੀ ਇੱਕ ਬੱਸ ਆਈ ਆ, 6-7 ਟਰੈਕਟਰ ਆ ਸਾਡੇ, 100-150 ਬੰਦਾ। ਬਿਲਕੁਲ, ਇਹ ਵੱਖ ਵੱਖ ਥਾਵਾਂ ਤੋਂ ਲੋਕ ਜਿਹੜੇ ਨੇ ਉਹ ਦਿੱਲੀ ਵੱਲ ਜਾ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ। ਇਹ ਦੇਖ ਲਓ ਟੋਚਨ ਜਿਹੜੇ ਨੇ ਟਰੈਕਟਰਾਂ ਨੂੰ ਪਾਏ ਹੋਏ ਨੇ। ਇੱਕ ਵੱਡੀ ਜਿਹੜੀ ਤਸਵੀਰ ਆ, ਵਧੀਆ ਤਸਵੀਰ ਜਿਹੜੀ ਉਹ ਵੀ ਵੇਖਣ ਨੂੰ ਮਿਲੀ ਆ ਕਿ ਇੱਥੇ ਨੌਜਵਾਨਾਂ ਨੇ ਵੱਖੋ ਵੱਖਰੇ ਤਰੀਕੇ ਅਪਣਾਏ ਨੇ ਕਿ ਕਿਸ ਤਰੀਕੇ ਦੇ ਨਾਲ ਡੀਜ਼ਲ ਜਿਹੜਾ ਉਹ ਬਚਾਇਆ ਜਾ ਸਕੇ, ਕਿਸ ਤਰੀਕੇ ਦੇ ਨਾਲ ਪੈਸੇ ਬਚਾਏ ਜਾ ਸਕਣ। ਇੱਕ ਟਰੈਕਟਰ ਦੇ ਪਿੱਛੇ ਕਈ ਟੋਚਨ ਜਿਹੜੇ ਨੇ ਉਹ ਪਾਏ ਹੋਏ ਨੇ ਟਰੈਕਟਰਾਂ ਦੇ, ਟਰਾਲੀਆਂ ਦੇ, ਤਾਂ ਜੋ ਇੱਕ ਟਰੈਕਟਰ ਦਾ ਹੀ ਜਿਹੜਾ ਡੀਜ਼ਲ ਉਹ ਖਪਤ ਹੋਵੇ ਔਰ ਬਾਕੀ ਜਿਹੜੇ ਨੇ ਉਹ ਉਸ ਦੇ ਸਹਾਰੇ ਦੇ ਚੱਲਣ। ਸੋ ਇਹ ਵੀ ਇੱਕ ਵਧੀਆ ਤਕਨੀਕ ਜਿਹੜੀ ਆ ਨੌਜਵਾਨਾਂ ਦੀ ਔਰ ਵਧੀਆ ਸੋਚ ਜਿਹੜੀ ਆ। ਹਾਲਾਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਸ਼ਾਇਦ ਨੌਜਵਾਨ ਜਿਹੜੇ ਪੰਜਾਬ ਦੇ ਆ ਉਹਨਾਂ ਨੂੰ ਇੰਨੀ ਸਮਝ ਨਹੀਂ, ਕਿਉਂ ਖੇਤੀ ਕਾਨੂੰਨ ਜਿਹੜੇ ਉਹ ਉਹਨਾਂ ਨੂੰ ਸਮਝ ਨਹੀਂ ਆ ਰਹੇ ਕਿ ਉਹਨਾਂ ਦੇ ਵਿੱਚ ਹੈ ਕੀ ਹੈ, ਕਿਉਂਕਿ ਉਹ ਲਗਾਤਾਰ ਇਹੀ ਗੱਲ ਕਹਿੰਦੇ ਨੇ ਕਿ ਇਹ ਉਹਨਾਂ ਦੇ ਫਾਇਦੇ ਦੇ ਲਈ ਨੇ ਇਹ ਕਾਨੂੰਨ। ਪਰ ਨੌਜਵਾਨ ਕਹਿੰਦੇ ਆ ਜਾਂ ਫਿਰ ਕਿਸਾਨ ਇਹ ਗੱਲ ਕਹਿੰਦੇ ਆ ਪੰਜਾਬ ਦੇ ਕਿ ਇਹ ਖੇਤੀ ਕਾਨੂੰਨ ਸਾਡੇ ਫਾਇਦੇ ਦੇ ਨਹੀਂ, ਸਾਡੇ ਨੁਕਸਾਨ ਦੇ ਨੇ।
और इन्ह नौजवानों ने अजिहां चीज़ां करके दिखा दिता है कि उन्होंने समझ जिहड़ी आ कानूनां दी भी है और किस तरह अपना बचा रखना है, किस तरह जिहड़ा वो अपना फायदा करना है इस महंगाई के जमाने के विच, तां जो वध तों वध जिहड़ा अपना की अपना फायदा जिहड़ा वो रख्या जा सके और नाल दी नाल सरकार तक भी ये समझ पहुँचाई जा सके कि असी किन्नी समझ रखते हैं। ये तस्वीर ये ला जाम जड़े ने असं जो चंडीगढ़ तो अज तुरे हाँ तो वड्डी गिनती दे विच ट्रैक्टर ट्रालियाँ उत्थों भी सानू नज़र आए और जदों अंबाला पहुँचे तो इतने भी तादाद जिहड़ी है वह नज़र आ रही है। और सिर्फ जेकर ट्रैक्टरां दी गल करिए तां उही नहीं, जो आम गड्डियां दे विच लोग बैठे हुए ने वह भी किसानों का जिहड़ा समर्थन कर रहे हैं, अपने हाथ हिला रहे हैं। और जेकर किसी नाल गलबात करते हैं तो ये भी गल कहिंदे आ कि असीं किसानां दे नाल आ, किसानां दे हक दे विच वो नारे भी लगाउंदे आ। मैं साढ़े सहयोगी नूं कहूँगा कि तस्वीरां तुहानूं दिखा दिंदे आ, गाने लगे हुए आ ट्रैक्टरां ते, झंडे लगे हुए ने और केसरी रंग दे झंडे भी इन्हां दे विच नज़र आ रहे ने, पीले रंग दे झंडे भी जिहड़े नज़र आ रहे ने, किसानी दे हरे रंग दे झंडे भी जिहड़े नज़र आ रहे ने। परिवार जिहड़ा वो जा रहा कार दे विच, तुसीं देख रहे हो एक बच्चा हाथ जोड़ रहा और गड्डी दे अगे झंडा लग्या होया किसानां दा, ये भी किसानां दे समर्थन दे विच दिल्ली पहुँच रहे ने। सो जोश जिहड़ा लोकां दा वेख्या ही बनता है, चाहे कोई गड्डी दे विच एक बैठा या परिवार बैठा है, हरेक दे मन दे विच यही है कि असी भी उस परेड का हिस्सा बनना और किसानों का समर्थन करना है। ये तस्वीर अंबाला दियां ने और अगे अगे चलते जावांगे और होर भी तस्वीर जिहड़ियां ने वो तुहानू दिखाउंदे जावांगे। निहंग सिंह इत्थे गड्डी दे विच सवार ने, उन्हां दे नाल गलबात करदे आ, कित्थों आए हो? लुधियाणे तो जी। ਕਿੰਨੀ ਤਾਦਾਦ ਜਿਹੜੀ ਆ ਹੋਰ ਨਾਲ ਜੁਟੀ ਆ ਜੀ, ਕਿੰਨੀ ਵੱਡੀ ਤਾਦਾਦ ਦੇ ਵਿੱਚ ਆਏ ਹੋ? ਉਹ ਜ਼ਿਆਦੀ ਕੋਈ ਅਣਗਿਣਤ ਆ। ਬਿਲਕੁਲ ਇਹੀ ਗੱਲ ਕਹਿ ਰਹੇ ਨੇ ਕਿ ਵੱਡੀ ਤਾਦਾਦ ਜਿਹੜੀ ਆ ਉਹ ਲੋਕਾਂ ਦੀ, ਕਿਸਾਨਾਂ ਦੀ ਦਿੱਲੀ ਵੱਲ ਕੂਚ ਕਰ ਰਹੀ ਹੈ ਔਰ ਇਹੀ ਸਰਕਾਰ ਨੂੰ ਮਜਬੂਰ ਕਰੇਗੀ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ। ਤੁਸੀਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਟਰੈਕਟਰ, ਇੱਕ ਵੱਡੀ ਗੱਲ ਇੱਥੇ ਇਹ ਵੀ ਵੇਖਣ ਨੂੰ ਮਿਲੀ ਹੈ ਕਿ ਟਰੈਕਟਰ ਚਾਹੇ ਜਿਹੋ ਜਿਹਾ ਵੀ ਹੈ ਕਿਸੇ ਕਿਸਾਨ ਦੇ ਕੋਲ ਉਹ ਲੈ ਕੇ ਦਿੱਲੀ ਵੱਲ ਨੂੰ ਜਾ ਰਿਹਾ ਹੈ। ਇਸ ਟਰੈਕਟਰ ਦੇ ਜਿਹੜੇ ਟਾਇਰ ਉਹ ਘਸੇ ਹੋਏ ਸੀ ਔਰ ਟਰੈਕਟਰ ਦੀ ਜਿਹੜੀ ਹਾਲਤ ਹੈ ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਬਹੁਤੀ ਜ਼ਿਆਦਾ ਚੰਗੀ ਨਹੀਂ, ਪਰ ਇਸ ਦੇ ਬਾਵਜੂਦ ਵੀ ਇਹ ਲੈ ਕੇ ਨਿਕਲੇ ਹੋਏ ਨੇ ਕਿਉਂਕਿ ਹਰੇਕ ਦੇ ਦਿਲ ਦੇ ਵਿੱਚ ਇਹੀ ਤਾਂਗ ਹੈ ਕਿ ਖੇਤੀ ਕਾਨੂੰਨ ਰੱਦ ਹੋਣੇ ਚਾਹੀਦੇ ਨੇ। ਹਰੇਕ ਦੇ ਦਿਲ ਦੇ ਵਿੱਚ ਇਹੀ ਉਮੀਦ ਹੈ ਕਿ ਜੇਕਰ ਅਸੀਂ ਉੱਥੇ ਪਹੁੰਚਾਂਗੇ ਵੱਡੀ ਤਾਦਾਦ ਦੇ ਵਿੱਚ, ਸਰਕਾਰ ਨੂੰ ਵਿਖਾਵਾਂਗੇ ਕਿ ਅਸੀਂ ਕਿੰਨੇ ਲੋਕ ਹਾਂ, ਅਸੀਂ ਕਿੰਨੇ ਕਿਸਾਨ ਹਾਂ ਜੋ ਇਸ ਖੇਤੀ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ, ਤਾਂ ਫਿਰ ਹੀ ਸਰਕਾਰ ਜਿਹੜੀ ਹੈ ਉਹ ਚੁੱਕੇਗੀ। ਇਹ ਵੱਖ ਵੱਖ ਵਹੀਕਲਾਂ ਦੇ ਉੱਤੇ ਕਿਸਾਨ ਜਿਹੜੇ ਨੇ ਹਾਲੇ ਵੀ ਪਹੁੰਚ ਰਹੇ ਨੇ। ਤੁਹਾਨੂੰ ਇੱਕ ਚੀਜ਼ ਇੱਥੇ ਦੱਸਣੀ ਹੋਰ ਵੀ ਜ਼ਰੂਰੀ ਬਣ ਜਾਂਦੀ ਹੈ ਕਿਉਂਕਿ ਜਦੋਂ 26 ਤਰੀਕ ਨੂੰ, ਅੱਜ ਤੋਂ ਤਕਰੀਬਨ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਮਾਫ਼ ਕਰਨਾ, ਜਦੋਂ ਕਿਸਾਨ ਜਿਹੜੇ ਨੇ ਉਹ ਸੰਘਰਸ਼ ਦੇ ਉੱਚ ਬੈਠੇ ਹੋਏ ਸੀ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਦਿੱਲੀ ਜਾਣਾ ਔਰ ਉੱਥੇ ਜਾ ਕੇ ਸਰਕਾਰ ਨੂੰ ਮਜਬੂਰ ਕਰਨਾ ਕਿ ਇਹ ਖੇਤੀ ਕਾਨੂੰਨ ਰੱਦ ਕੀਤੇ ਜਾਣ, ਤਾਂ ਉਸ ਸਮੇਂ ਸ਼ਾਇਦ ਉਹਨਾਂ ਨੂੰ ਇੰਨੀਆਂ ਉਮੀਦਾਂ ਨਹੀਂ ਹੋਣਗੀਆਂ। ਪਰ ਜਿਵੇਂ ਜਿਵੇਂ ਦਿਨ ਬੀਤਦੇ ਗਏ ਉਵੇਂ ਉਵੇਂ ਕਾਫਲਾ ਜਿਹੜਾ ਉਹ ਵੱਧਦਾ ਜਾ ਰਿਹਾ ਕਿਸਾਨਾਂ ਦਾ। ਇੱਕ ਹੋਰ ਟਰੈਕਟਰ ਜਿਹੜਾ ਤੁਸੀਂ ਦੇਖ ਰਹੇ ਹੋ ਇਹਦੇ ਅੱਗੇ ਤਿਰੰਗਾ ਲੱਗਿਆ ਹੋਇਆ ਔਰ ਨਾਲ ਦੀ ਨਾਲ ਹੀ ਕਿਸਾਨੀ ਦੇ ਜਿਹੜੇ ਝੰਡੇ ਲੱਗੇ ਹੋਏ ਨੇ। ਖੈਰਾਂ ਬੇਟ ਜ਼ਿਲ੍ਹਾ ਲੁਧਿਆਣਾ ਦੀ ਇਹ ਟਰਾਲੀ ਹੈ, ਟਰੈਕਟਰ ਹੈ। ਤਸਵੀਰ ਇੱਕ ਹੋਰ ਵੀ ਵਿਖਾਉਣੀ ਆ ਤੁਹਾਨੂੰ, ਆਹ ਦੇਖੋ ਇਹ ਟਰੈਕਟਰ ਦੇ ਪਿੱਛੇ ਟਰੈਕਟਰ ਜਿਹੜੇ ਜੋੜ ਕੇ ਲਿਜਾਏ ਜਾ ਰਹੇ ਨੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤਾਂ ਇਹ ਨੌਜਵਾਨਾਂ ਦੀ ਸੂਝਬੂਝ ਦਾ ਪ੍ਰਗਟਾਵਾ ਇਹ ਚੀਜ਼ ਵੀ ਬੜੀ ਵਧੀਆ ਢੰਗ ਦੇ ਨਾਲ ਕਰ ਰਹੇ ਹੈ। ਇੱਕ ਹੋਰ ਟਰਾਲਾ ਤੁਹਾਨੂੰ ਵਿਖਾ ਦਿੰਦੇ ਹਾਂ, ਬਹੁਤ ਵੱਡਾ ਟਰਾਲਾ ਹੈ ਔਰ ਉਸ ਦੇ ਵਿੱਚ ਜਿਹੜਾ ਉੱਥੇ ਰਹਿਣ ਦੇ ਲਈ ਸਹੂਲਤਾਂ ਦਾ ਇੰਤਜ਼ਾਮ ਵੀ ਕੀਤਾ ਗਿਆ, ਗੱਦੇ ਵੀ ਜਿਹੜੇ ਨੇ ਉਹ ਵੀ ਲਗਾਏ ਗਏ ਨੇ, ਕਿਉਂਕਿ ਜਿਸ ਤਰ੍ਹਾਂ ਪਹਿਲਾਂ 26 ਅਤੇ 27 ਨੂੰ, ਅੱਜ ਤੋਂ 2 ਮਹੀਨੇ ਪਹਿਲਾਂ ਲੋਕ ਗਏ ਸੀਗੇ ਕਿ ਉੱਥੇ ਪਤਾ ਨਹੀਂ ਕਿੰਨਾ ਸਮਾਂ ਰਹਿਣਾ ਪਏ, 6 ਮਹੀਨੇ ਵੀ ਰਹਿਣਾ ਪੈ ਸਕਦਾ, ਸਾਲ ਵੀ ਰਹਿਣਾ ਪੈ ਸਕਦਾ। ਤਾਂ ਅੱਜ 26 ਜਨਵਰੀ ਦੀ ਪਰੇਡ ਨੂੰ ਲੈ ਕੇ ਜੋ ਟਰੈਕਟਰ ਟਰਾਲੀਆਂ ਨਿਕਲ ਰਹੇ ਨੇ ਉਹਨਾਂ ਦੇ ਵੱਲੋਂ ਵੀ ਉਸੇ ਤਰ੍ਹਾਂ ਦੀਆਂ ਹੀ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਸਰਕਾਰ ਦੇ ਨਾਲ, ਕਿਉਂਕਿ ਫਿਲਹਾਲ ਜਿਹੜੀ ਗੱਲਬਾਤ ਆ ਉਹ ਕਿਸਾਨਾਂ ਦੀ ਠੱਪ ਹੋ ਚੁੱਕੀ ਹੈ ਕਿਉਂਕਿ 11ਵੇਂ ਦੌਰ ਦੀ ਜੋ ਬੈਠਕ ਹੋਈ ਸੀ ਉਸ ਦੇ ਵਿੱਚ ਸਰਕਾਰ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਸਾਡੇ ਕੋਲ ਜੋ ਬੈਸਟ ਸੀ, ਸਾਡੇ ਕੋਲ ਜੋ ਚੰਗੀ ਆਪਸ਼ਨ ਸੀ ਅਸੀਂ ਤੁਹਾਨੂੰ ਦੇ ਦਿੱਤੀ ਹੈ ਕਿ 1.5 ਸਾਲ ਦੇ ਲਈ ਇਹ ਕਾਨੂੰਨ ਜਿਹੜੇ ਨੇ ਉਹ ਰੋਕ ਦਿੰਦੇ ਹਾਂ ਔਰ ਉਸ ਤੋਂ ਬਾਅਦ ਕਮੇਟੀ ਜਿਹੜੀ ਇੱਕ ਬਣਾਈ ਜਾਏਗੀ, ਉਹ ਕਮੇਟੀ ਜੋ ਫੈਸਲਾ ਦੇਗੀ ਉਸ ਮੁਤਾਬਕ ਆਪਾਂ ਅੱਗੇ ਦਾ ਜਿਹੜਾ ਐਲਾਨ ਕਰ ਦਿਆਂਗੇ। ਪਰ
किसानों ने कहा कि सानू ये मंजूर नहीं, और उस तो बाद हुण किसानों ये गल है कि पता नहीं किन्ना समा जिहड़ा उत्थे होर वो बैठना पै सकता। इस करके हुण किसान दोबारा उस तरह दियां ही तैयारियां करके जा रहे ने, और यही गल कह रहे हैं कि उत्थों ये जंग जित के मुड़ांगे। Please subscribe our channel and press the bell icon ताकि कोई भी नवी अपडेट तुसे बिल्कुल भी मिस ना करूं।